السلام علیکم جی. بلے بلے بڑی والم سلام آخی جی. کسا ہیرا جی کا سنان تو پہلا میں سمجھنا بھی یہ سونا کسا جنہیں لکھیا نا انہوں دے متعلق تھوڑی جی گل ضرور کر دیا. اے جناب وارث شاہ اور لکھا اج تو پونے 300 سال پہلا. وارث شاہ اور ڈالے شیر خان ضلع شیخوپورا پیدا ہوئے. اتنے پہلو تعلیم حاصل کی, پھر قصور آپ تشریف لے گئے مولوی غلام رسول اور شگرد ہوئے. تے شاہ نایت ہوئی رحمت اللہ علیہ جڑے اپنے بابا بلے شاہ دے پیر سن, انہوں دے مرید ہوئے. اتوں آپ پاک پٹن شریف گئے. پاک پٹن شریف تو آپ ملکہ ہانس آئے. اتنے ایک مسجد بہ کے آپ نے ایک قصہ جڑا ہے ایر طرح جہاں یہ لکھیا. اس مسجد کا نام مسجد وارث شاہ ہے. میں دیکھی ہو جا کے جناب انہوں تو پہلا جی ہیر لکھنا دمودر تے مقبل نے لکھی, تے بعد سید فضل شاہ اور احمد یار اور مولا بخش کشتہ رن لکھی. پر اے جڑے نے نا اے وارث شاہ صاحب دے مقابلے تے نہیں آ سکے. اس واسطے بھی شاہ اور نے جڑی زبان لکھی نا ہر کردار دی وکری وکری زبان لکھی. جی شاہ ہی لکھتے نے ہیر دے بارے چ ماں دے خوش آمد کس طرح کر دیے. ہیر آخری آ کے ہس کے تے انی چاہت نہیں امڑیے میری نہیں, پر جڑی مایا کو غصے نال کی جواب دیں دی کہ غصے نال آکھے ملکی ہیر تائیں سانو پٹے ہی چاک دیے چیریے نہیں. کہ جس لئے رنجا ناراض ہو گیا تے پھر اوہی ماں جڑی غصے سی جڑی انہوں راضی کرنے گئی نا جی ماسٹر جی گلزار جی. ہاں جی آپ بیٹھا ہی نہیں, تو جیتے بالکل چپ ہو گئے بیٹھا جی. وہاں دیے شیر مال دے نال میں کھول کتی مال سان براتی کر آمنا ہی تو ہی چوکے دودھ جمامنا ہے تو ہی ہیر دا پلنگ بچھاونا ہے. وہ کیا ماپیا پتراں لڑن ہوندا تسا کھٹنا تے اسا کھاونا ہے. پھر وارث شاہ نے جناب ایک نصیحت دی گل آکھی کہ وہ اندر کہ وارث شاہ وسا کی زندگی دا بندہ بکرا ہاتھ کسائیاں دے. اس طرح انہوں نے اپنی کتاب دے بارے وچ فرمایا ہے کہ گوشے بیٹھ کے ہیر کتاب لکھی یارہ واسطے نال قیاس دے میں پڑھن گبرو دیس وچ خوش ہو کے پھل بیجیا واسطے باس دے میں. تے پھر ایک شعر لکھے نے اے چور شاعر جڑے انہوں نے بارے آپ فرما دے نے پلے دولتاں ہون تے ونڈ دئیے گنڈی چھوڑیے نہ سدائیے جی بلبل ہو کے چہ کیے باغ اندر سخن رمز دے نال الائیے جی. لو جناب یہ تے میں چھوٹی جی گل دسی وارث شاہ دی. ہوں جڑا انہوں نے قصہ سونا لکھا نا ہیر دا او دے بارے چ میں تہاڈی خدمت چ گل پیش کرنی ہے. اے جناب ہیر تے رانجا, رانجا تخت ہزارے دا سی تے پیو دا نام سی موجو چودھری. اٹھ برا سن اصل ناسی رانجے کا تیدو. جی ہاں رانجے کی ذات سی نا, اج بھی اتنے بڑے رانجے وستے نے ماں میانے دے سارا علاقہ رانجے کا. جی ہاں یہ اٹھ برا سن سارے تو چھوٹا رانجا سی پیو تو بڑا ہی لاڈلا سی. چھوٹے پتر لاڈلے تو ہوندے زمیندار بھی تگڑا سی تخت دارے دا. یہ ویلا پھردا سی موجاں کردا سی میلیاں ٹھیلیاں تے جا کے اپنا بنجلی بجانی. اب بنجلی سمجھتے ہو نا جی اپنا خاد مری بجا مرلی مرلی وہ جناب بجا سی گا پھر سی ذرا سونا سی کڑیاں بڑیاں بھی پیو مر گیا. اچھا براوا نے پھر اپنا اصل کڈیا باہر ہے نا جی. ہاں جی انہوں نے آخیا تو کام کاج کر انہیں آخیا میں کام پیو دے ہوندیاں کدی کیتا ہی نہیں ہوں کس طرح کر انہیں آخیا کام نہیں کرنا تے تو باہر نکل. انہیں آخیا تھی کون باہر کھڈنا لو مینو. اچھا میں کام کرنا. وہ باہر گیا جناب حل لے کے بھائی کدی انہیں ہاتھ ہی نہیں سی رکھا چنگی تنہوں کی پتا حل کی بلا کر کے لاڈلا وہ جناب جس لیے حل بہن لگ پیا حل کتنے بگے کدی ٹگا پھال دے کدی حل توڑ دے کدی جنگی ڈنگی بے ہو جائے سارے کام. وہ جناب بھابی روٹی لے کے آئی پیو پرونٹے آدھے سن ہوں بھابی اور سڑی روٹی لے دی. سڑی روٹی لیا کے رکھی تو انہیں آخیا میں نہیں کھانا تیدو واسطے. انہیں آخیا نہیں کھانا تو کس طرح نہیں کھانا اسی تو یہو جی پکا نہیں. انہیں آخیا پھر میں نہیں جی کھانا. وہ جی بھابی ذرا بہت ہی آکڑی نا جی رانجے نے وہ گل جہی کی میں وہ تاری خدمت پیش کرنے لگا. رانجا کیویں بولد ہے وارث شاہ کی زبان چ جایا خدا پاپیو بیرنونی
ਨਾ ਪਾਈਆਂ ਦੇ ਨਾਲੋਂ ਵਿਛੋੜਿਓ ਜੇ ਖੁਸ਼ਰੂ ਨੂੰ ਬਹੁਤ ਦਿਲਗੀਰ ਕਰਕੇ ਤੁਸਾਂ ਫੁੱਲ ਗੁਲਾਬ ਦਾ ਤੋੜਿਆ ਜੇ ਵਿੱਚ ਕਲੇਜ ਦੇ ਓੜਿਆ ਜੇ ਅਸੀਂ ਪਾਈ ਸਾਂ ਜਿਗਰ ਤੇ ਜਾਨ ਕੋ ਵੱਖੋ ਵੱਖੀ ਜਾ ਵਿਛੋੜਿਆ ਜੇ ਤੇ ਤੁਸਾਂ ਫਿਕਰ ਕੀਤਾ ਸਾਡੇ ਕੱਢਣ ਦਾ ਸਾਨੂੰ ਪਾਈਆਂ ਦੇ ਨਾਲ ਉਹ ਵਿਛੋੜਿਆ ਜੇ ਨਾਲ ਕਹਿਰ ਦੇ ਅੱਖੀਆਂ ਕੱਢ ਪਾਵੀ ਅਸਲ ਚ ਇਹ ਆਣ ਪਰਾਈਆਂ ਜਾਈਆਂ ਤੇ ਵਿਛੋੜਨ ਸਕੀਆਂ ਪਾਈਆਂ ਇਹ ਤੁਸਾਂ ਮੈਨੂੰ ਭਰਾਵਾਂ ਨਾਲ ਵਿਛੋੜਿਆ ਜੀ ਤੇ ਭਾਬੀ ਵੀ ਬੜੀ ਨੱਟ ਖੱਟ ਸੀ ਜਨਾਬ ਬੜੀ ਸਿਆਣੀ ਸੀ ਬੜੀ ਨੱਟ ਖੱਟ ਜੀ ਹਾਂ ਉਹਨੇ ਆਖਿਆ ਵੀ ਤੂੰ ਬਹੁਤੀਆਂ ਗੱਲਾਂ ਨਹੀਂ ਕਰ ਸਕਦਾ ਮੈਂ ਤੇਰੇ ਨਾਲ ਵੱਧ ਬੋਲ ਸਕਦੀ ਹਾਂ ਤੇ ਭਾਬੀ ਜਨਾਬ ਕੀ ਆਖਿਆ ਚੱਲ ਹਾਂ ਬਾਈ ਭਾਬੀ
پکڑ کمان طوفان والی تیر میرے آدھے سانو کس دیا پوچھ دے مکھ لگام دے کے تے چڑھ دوڑیاں ہوں آریوں تے تسا پیر بلی ہوں اس کتب مار نال سب رب دیو ماریو بارس رن دی ذات بے وفا بے کچھ پیرا وانگ میری
झगड़ा होया जी ते पता लगा जिसले भरा नूं वे मेरी बुढ़ी दे नाल मेरी जनानी दे नाल झगड़ा कीता सो ते ओ फिर समझदे ना भी ओते फिर बंदा नहीं ना बर्दाश्त करदा किस तरह जी हो सकदी ओ भरा आ गए ते उन्होंने आख्या भई तू किवें लड़ना मेरी बुढ़ी दे नाल हां जी उन्हें आख्या भी लड़ा क्यों ना ਤੁਹਾਨੂੰ ਪਰੌਂਠੇ ਤੇ ਮੈਨੂੰ ਸੁੱਕੀਆਂ ਰੋਟੀਆਂ ਤੜੀਆਂ ਰੋਟੀਆਂ ਤੜੀਆਂ ਰੋਟੀਆਂ ਸਾਨੂੰ ਆਹ ਤੁਹਾਨੂੰ ਇੰਜ ਮਿਲਦੀਆਂ ਹੋਣੀਆਂ ਨੇ ਮੇਰੇ ਖਿਆਲ ਪੱਕੀ ਗੱਲ ਉਹਨੇ ਆਖਿਆ ਵੀ ਤੂੰ ਇੰਜ ਕਰ ਜੀ ਜਿਸ ਨੂੰ ਉਹਨੇ ਸਮਝਾਉਣਾ ਵੀ ਰਾਂਝਾ ਹੁਣ ਬਿਲਕੁਲ ਹੱਦੋਂ ਬਾਹਰ ਹੁੰਦਾ ਜਾਂਦਾ ਉਹਨੇ ਆਖਿਆ ਰਹਿ ਜਾ ਰੁਕ ਜਾ ਉਹਨੇ ਆਖਿਆ ਮੈਂ ਇੱਥੇ ਨਹੀਂ ਰਹਿਣਾ ਮੈਂ ਚੱਲਿਆ ਮੈਨੂੰ ਭਰਜਾਈਆਂ ਮਿਹਣਾ ਮਾਰਿਆ ਵੀ ਹੀਰ ਰਿਆਲਾਂ ਦੀ ਵਿਆਹ ਕਰ ਲਿਆ ਤੇ ਮੈਂ ਹੁਣ ਜੇ ਜੱਟ ਹੋਇਆ ਜੱਟ ਦਾ ਪੁੱਤਰ ਆ ਮੌਜੂਦਾ ਪੁੱਤਰਾਂ ਦਾ ਫੀਰ ਹੀ ਵਿਆਹ ਕਰ ਲਿਆ ਗੱਲ ਵੀ ਆਉਣੀ ਹੋਈ ਨਾ ਗੱਲ ਕਹਿਣੀ ਪੈਂਦੀ ਹੈ ਜੀ ਉਹਨੇ ਆਖਿਆ ਨਾ ਜਾ ਪਰ ਉਹਨੇ ਆਖਿਆ ਮੈਂ ਤੇ ਜਾਣਾ ਹੀ ਜ਼ਰੂਰ ਰਾਂਝੇ ਨੇ ਕਿਸ ਤਰ੍ਹਾਂ ਆਖਿਆ ਖੁਸ਼ੀਓ ਸਾਦੇ ਕੱਢਣੇ ਤੇ ਗੱਲ ਆਖਦੇ ਮੂਹਣਾ ਸੰਗ ਦੇ ਕੋਈ ਹੋਰ ਵਿਚਾਰ
ਵਿਚਾਰਨਾ ਪਾਰ ਨਹੀਂ ਲੱਖ ਓਟ ਹੈ ਕੋਲੇ ਵਸੇਂਦਿਆਂ ਦੀ ਤੇ ਪਾਈਆਂ ਗਿਆ ਜਿਹੜੀ ਬੜੇ ਤਰਲੇ ਕੀਤੇ ਪਰ ਜੱਟ ਵਿਗੜੇ ਆ। ਉਹਨੇ ਆਖਿਆ ਮੈਂ ਨੀ ਰਹਿਣਾ। ਉਹਨੇ ਜਨਾਬ ਆਪਣੀ ਵੰਜਲੀ ਚੁੱਕੀ, ਸੋਟਾ ਚੁੱਕਿਆ, ਮੁੰਡੇ ਤੇ ਪਟਕਾ ਪਾਇਆ ਤੇ ਟੁਰ ਪਿਆ, ਪਿੰਡੋਂ ਨਿਕਲ ਗਿਆ। ਜਿਸਲੇ ਜਨਾਬ ਅੱਗੇ ਗਿਆ ਰਾਤ ਪੈ ਗਈ ਤੇ ਉਸ ਜ਼ਮਾਨੇ ਦੇ ਵਿੱਚ ਨਾ ਸਰਾਵਾਂ ਹੁੰਦੀਆਂ ਸਨ ਤੇ ਨਾ ਹੋਟਲ ਹੁੰਦੇ ਸਨ। ਜਾਂ ਤੇ ਕਿਸੇ ਪਿੰਡ ਦੇ ਬੰਦੇ ਦੇ ਘਰ ਜਾ ਕੇ ਰਹਿਣਾ ਤੇ ਜਾਂ ਫਿਰ ਮਸੀਤ ਜਾ ਕੇ ਰਹਿਣਾ, ਇਹ ਹੁੰਦਾ ਸੀ ਨਾ। ਮੁਸਾਫਰ ਮਸੀਤਾਂ ਚ ਆਉਂਦੇ ਸਨ। ਰਾਂਝਾ ਜਨਾਬ ਬੜਾ ਛੈਲ ਛਬੀਲਾ, ਦਾੜੀ ਮੁੰਨੀ, ਚੁੰਡੇ ਸਿਰ ਤੇ ਪੱਟੇ ਕੀਤੇ, ਸੌਰਿਆ ਸੰਵਰਿਆ, ਅੱਖਾਂ ਚ ਸੁਰਮਾ ਪਾਏ ਆ, ਹਾਂਜੀ ਪੂਰੀ ਤਿਆਰੀ ਕਰਕੇ ਨਿਕਲਿਆ। ਹਾਂ ਮਸੀਤੇ ਜਾ ਵੜਿਆ, ਲਾਡਲਾ ਜੀ ਸੀ, ਮਸੀਤੇ ਜਾ ਵੜਿਆ। ਅੱਗੇ ਮੌਲਵੀ ਵੀ ਬੈਠੇ ਸਨ, ਬੜੇ ਬਾਦਸ਼ਾਹ। ਉਹਨੇ ਜਿਹੜੇ ਵੇਖਿਆ ਤੇ ਉਹਨੇ ਆਖਿਆ ਤੂੰ ਕੌਣ ਅੰਦਰ ਆ ਬਣਿਆ? ਉਹਨੇ ਆਖਿਆ ਜੀ ਮੈਂ ਮੁਸਾਫਰ ਹਾਂ। ਉਹਨੇ ਆਖਿਆ ਮੁਸਾਫਰ ਇਹੋ ਜਿਹੇ ਹੁੰਦੇ ਨੇ? ਹੈਂ ਤੇਰੇ ਵਰਗੇ ਮੁਸਾਫਰ ਹੁੰਦੇ ਨੇ? ਉਹਨੇ ਆਖਿਆ ਤੇ ਮੈਂ ਹੋਰ ਤੁਹਾਨੂੰ ਕੀ ਨਜ਼ਰ ਆਉਣਾ? ਉਹਨੇ ਆਖਿਆ ਦੱਸਾਂ? ਉਹਨੇ ਆਖਿਆ ਦੱਸ। ਹੁਣ ਕਾਜ਼ੀ ਹੋਰਾਂ ਨੇ ਕੀ ਆਖਿਆ? ਮੁੱਲਾ ਆਖਿਆ ਚੁੰਡਿਆਂ ਵੇਖਦਿਆਂ ਈ ਸ਼ਰਾ ਤੂੰ ਕੌਣ ਹੈ ਦੂਰ ਹੋ ਇੱਥੇ ਲੁੱਚਿਆਂ ਦੀ ਕਈ ਥਾਂ ਨਹੀਂ ਓ ਤੇ ਪਟ ਦੂਰ ਕਰ ਹੱਕ ਮਨਜ਼ੂਰ ਹੋਏ ਤੇ ਕੋਈ ਬਿਦਤੀ ਸਾਨੂੰ ਨਜ਼ਰ ਆਵਣਾ ਕੋਈ ਬਿਦਤੀ ਤੂੰ ਨਜ਼ਰ ਆਵਣਾ ਐਸੇ ਵਕਤ ਹੀ ਦੂਰ ਉਹ ਜ਼ਰੂਰ ਹੋ ਸ਼ਾ ਨਹਿੰਗ ਦੀ ਬਾਸ ਚੁੱਕੇ ਭਾਵੇਂ ਰੱਖੀਏ ਵਿੱਚ ਕਾਫੂਰ ਹੋਏ ਦੇ ਚਾ ਕਿੜਾਮ ਦੇਉ
ਅਸਾਂ ਗੁਜ਼ਾਰਣੀ ਵਿੱਚ ਮਸਜਿਦ ਜੇਕਰ ਤੁਸੀਂ ਵੀ ਰਵਾ ਰਖਾਵਦੇ ਫਕੀਰ ਤੇ ਮੇਰ ਕਰਿਓ ਤੇ ਤੁਸੀਂ ਸੱਚ ਦੀ ਬਾਤ ਪੁਛਾਮ ਦਿਓ ਰਾਤ ਮਸੀਤ ਚ ਗੁਜ਼ਾਰੀ ਤੇ ਫਜਰ ਫਜਰ ਉੱਠ ਤੁਰਿਆ ਤੇ ਚਨਾਹ ਦੇ ਕੰਢੇ ਤੇ ਆ ਗਿਆ। ਆ ਚਨਾਹ ਦਰਿਆ ਜਿਹੜਾ ਉਹਦੇ ਕੰਢੇ ਤੇ ਆ ਗਿਆ ਤੇ ਅੱਗੇ ਉਹ ਬੇੜੀ ਸੀ ਲੁੱਟਣ ਦੀ ਤੇ ਰਾਂਝਾ ਲੁੱਟਣ ਨੂੰ ਆਖਣ ਲੱਗਾ ਮੈਨੂੰ ਪਾਰ ਲਾ। ਲੁੱਟਣ ਕੌਣ ਸੀ ਜੀ? ਲੁੱਟਣ ਮਲਾ। ਉਹ ਬੇੜੀਆਂ ਉਸਲੇ ਬਹੁਤੀਆਂ ਚੱਲਦੀਆਂ ਸੀ, ਪੁਲ ਸ਼ੁਲ ਤੇ ਉਸਲੇ ਹੁੰਦੇ ਕੋਈ ਨੀ ਸਕਦਾ। ਆਖਣ ਲੱਗਾ ਲੁੱਟਣ ਨੂੰ ਮੈਨੂੰ ਪਾਰ ਲਾ, ਲੁੱਟਣ ਆਖਣ ਲੱਗਾ ਪੈਸੇ ਘੱਟ। ਉਹਨੇ ਕਿਹਾ ਮੇਰੇ ਕੋਲ ਪੈਸਾ ਤੇ ਕੋਈ ਨੀ। ਉਹਨੇ ਕਿਹਾ ਜੇ ਪੈਸਾ ਕੋਈ ਨੀ ਤੇ ਪਰਾਂ ਮਾਰ। ਉਹਨੇ ਆਖਿਆ ਮੈਂ ਜਾਣਾ ਜ਼ਰੂਰ ਹੈ ਪਾਰ, ਤੇਰੀ ਮਿਹਰਬਾਨੀ ਹੈ। ਤੇ ਲੁੱਡਣ ਦੀ ਬੁੱਢੀ ਆ ਗਈ ਰੋਟੀ ਲੈ ਕੇ। ਉਹਨੇ ਆਖਿਆ ਵੇ ਲੁੱਡਣਾ, ਆਵਾਜ਼ ਮਾਰੀ। ਉਹਨੇ ਦੋ ਰੋਜ਼ ਆਪਣਾ ਦੂਰੋਂ ਖਲੋ ਜਿਹੜੇ ਆ ਗਈ ਨਾ ਜੀ, ਤੇ ਰਾਂਝੇ ਨੇ ਉਧਰੋਂ ਤੱਕਿਆ ਤੇ ਉਹਨੇ ਵੀ ਰਾਂਝੇ ਨੂੰ ਤੱਕਿਆ, ਕਿੱਥੇ ਲੁੱਡਣ ਕਾਲਾ ਕੁੱਢਣ ਆਪਣਾ ਰੋਟੀ ਤੇ ਲੁੱਟਣ ਵਾਲੇ ਪਾਸੇ ਤੇ ਅੱਖ ਰਾਂਝੇ ਵਾਲੇ ਪਾਸੇ। ਉਹ ਲੁੱਟਣ ਨੇ ਜਿਹੜੇ ਵੇਖਿਆ ਉਹਨੇ ਆਖਿਆ ਤੂੰ ਰੋਟੀ ਲੈ ਕੇ ਕਿਉਂ ਆਈ ਹੈ? ਘਰ ਭੱਜ। ਉਹਨੇ ਆਖਿਆ ਰੋਟੀ ਖਾ ਲੈ ਤੇ ਆ, ਜਿਹੜਾ ਬੰਦਿਆਂ ਨੂੰ ਵੀ ਖਵਾ ਦੇ। ਉਹ ਆਖਣ ਲੱਗਾ ਇਹ ਤੇਰਾ ਮਾਮਾ ਲੱਗਦਾ ਸੜ ਗਿਆ। ਸੜ ਗਿਆ ਉਹਨੇ ਆਖਿਆ ਮੈਂ ਇਹਨੂੰ ਖਵਾ ਦੇ, ਮੁਸਾਫਰ ਜੋ ਹੋਇਆ ਪਰਦੇਸੀ ਜੋ ਹੋਇਆ। ਉਹਨੇ ਆਖਿਆ ਜੀ ਗੱਲ ਇਹ, ਰਾਂਝੇ ਨੇ ਆਖਿਆ ਅੱਗੇ ਵੱਧ ਕੇ, ਉਹਨੇ ਆਖਿਆ ਮੇਰੀ ਗੱਲ ਮੰਨਦੀ ਹੈ। ਉਹਨੇ ਆਖਿਆ ਬੀਬੀ ਗੱਲ ਸੁਣ, ਰੋਟੀ ਦੀ ਮੈਨੂੰ ਕੋਈ ਭੁੱਖ ਨੀ, ਤੈਨੂੰ ਆਹ ਮੈਨੂੰ ਪਾਰ ਲਾ ਦੇ। ਉਹਨੇ ਉਹਨੂੰ ਕਿਹਾ ਇਹਨੂੰ ਪਾਰ ਲਾ ਦੇ। ਉਹ ਜਿਸਲੇ ਜਨਾਬ ਆਖਰ ਮੰਨਣੀ ਪੈਂਦੀ ਮੰਨਣੀ ਪੈਂਦੀ ਹੈ ਬਾਬਾ ਜੀ, ਕੀਤਾ ਜਾਵੇ। ਉਹ ਜਨਾਬ ਉਹਨੇ ਜਿਸਲੇ ਉਹਨੂੰ ਬੇੜੀ ਦੇ ਵਿੱਚ ਖੜਿਆ ਨਾ, ਰਾਂਝੇ ਨੇ ਜਿਸਲੇ ਵੇਖਿਆ ਕਿ ਉਹਦੇ ਚ ਇੱਕ ਪਲੰਘ ਵਿਛੇ ਆ, ਬੜਾ ਸੋਹਣਾ ਬੇੜੀ ਵਿੱਚ ਜੀ ਪਲੰਘ ਵਿਛੇ ਆ। ਰਾਂਝੇ ਨੇ ਆਖਿਆ ਵੀ ਇਹ ਪਲੰਘ ਕਿਦਾ? ਰਾਂਝੇ ਨੇ ਹੁਣ ਉਹਨੂੰ ਜਿਸਲੇ ਪੁੱਛਿਆ ਵੀ ਪਲੰਘ ਕਿਦਾ, ਇਹ ਹੁਣ ਮੈਂ ਤੁਹਾਨੂੰ ਸ਼ਾਇਰ ਦੀ ਜ਼ੁਬਾਨ ਵਿੱਚ ਪਲੰਘ ਦੀ ਤਾਰੀਫ ਸੁਣਾਉਣਾ ਕਿ ਉਹ ਪਲੰਘ ਕੀ ਸੀ। ਯਾਰੋ ਪਲੰਘ ਕਿਆ ਸਣੇ ਸੇਜ ਇੱਥੇ, ਆਖਿਆ ਇੱਕ ਜੇਕੜੀ ਤਾਂ ਇਹ ਉਸ ਦੀ ਹੈ ਆਰਾਮ ਗਾਹ। ਇਸ਼ਕ ਮੁਸ਼ਕ ਦੇ ਬਿਸਤਰੇ ਲੇਟੜੀ ਦਾ ਰਾਂਝਾ ਸੌਂ ਗਿਆ ਕਿੱਥੇ ਸੌਂ ਗਿਆ? ਉਹ ਜਾਗਦਾ ਰਿਹਾ ਕੇ ਮਾਰੇ ਨੂੰ ਵੀ ਕਦੀ ਨੀਂਦਰ ਆਈ, ਸਾਰੀ ਰਾਤ ਪਾਸੇ ਮਾਰਦਾ ਰਿਹਾ, ਕਦੀ ਖੱਬੇ ਕਦੀ ਸੱਜੇ, ਜਾਂ ਮੰਜਲੀ ਬਜਾਏ ਛੇੜ ਉੱਠ ਕੇ। ਇਸ਼ਕ ਵਿੱਚ ਦੋ ਕੰਮ ਹੁੰਦੇ ਨੇ, ਜਾਂ ਤਾਰੇ ਗਿਣੀ ਦੇ ਨੇ, ਜਾਂ ਮੰਜਲੀ ਬਜਾਈ ਦੇ। ਜੇ ਦਿਨ ਚੜੇ ਨਾ ਜਨਾਬ ਜੀ, ਤੇ ਇੱਧਰ ਉੱਧਰ ਤੱਕਣ ਲੱਗ ਪਏ ਵੀ ਕਿਹੜੇ ਪਾਸੋਂ ਹੀਰ ਆਉਂਦੀ ਹੈ। ਉਧਰੋਂ ਜਨਾਬ ਹੀਰ ਆਪਣੀਆਂ 60 ਸਹੇਲੀਆਂ ਨਾਲ ਲੈ ਕੇ, ਜਿਵੇਂ ਹਿਰਨੀਆਂ ਨੀ ਡਾਰ ਚੋਂ ਨਿਕਲਦੀਆਂ, ਇੰਜ ਲੱਗੀ ਆ 60 ਸਹੇਲੀਆਂ। ਵੱਡੇ ਨਵਾਬ ਦੀ ਧੀ ਸੀ, ਮਾਰ ਚੂਚਕ ਦੀ, ਮਾਰ ਚੂਚਕ ਝੰਗ ਦਾ ਨਵਾਬ ਸੀ, ਬੜਾ ਵੱਡਾ ਜ਼ਿਮੀਦਾਰ, ਬੜਾ ਮੁਰੱਬੇ, ਚੌਕੜੋਂ ਹਜ਼ਾਰਾਂ ਮੁਰੱਬੇ।
ਉਹਦੀ ਜਨਾਬ ਧੀ ਨਾਲ 60 ਸਹੇਲੀਆਂ ਲੈ ਕੇ ਇਹ ਸੋਹਣੇ ਕੱਪੜੇ ਲਿਸ਼ਕਦੇ ਪੁਛਕਦੇ ਲਗੀ ਆਵੇ ਪਈ। ਅੱਛਾ ਜੀ। ਉਹ ਜਨਾਬ ਜਿਸਦੇ ਉੱਥੇ ਆਈ, ਰਾਂਝੇ ਨੇ ਵੇਖਿਆ ਤੇ ਰਾਂਝਾ ਤੇ ਡੁੱਬ ਗਿਆ। ਜਿਸ ਤਰ੍ਹਾਂ ਆਈ ਨਾ, ਇਹ ਮੇਰੇ ਨਾਲ ਆਏ ਨੇ ਸੰਬਲੀ ਇਸ਼ਤਿਆਰ ਕਰੀ। ਅੱਛਾ ਜੀ। ਇਹ ਬੜਾ ਸੋਹਣਾ ਗਾਉਂਦੇ ਨੇ। ਇਸ ਵਾਸਤੇ ਇਹਨਾਂ ਨੂੰ ਅਸਾਂ ਆਖਿਆ ਬਈ ਤੁਸੀਂ ਰਾਓ ਤੇ ਇਹ ਸਾਨੂੰ ਇੱਥੇ ਆ ਕੇ ਹੀਰ ਸੁਣਾਓ। ਹੀਰ ਨਾ ਸੁਣਾਓ, ਹੀਰ ਬਣ ਕੇ ਵਿਖਾਓ। ਇਹ ਹੁਣ ਤਾਰੀਫ ਕਰਦੀਆਂ ਨੇ ਵੀ ਕਿਸ ਤਰ੍ਹਾਂ ਹੀਰ ਆਈ, ਵਿੱਚ ਮੈਂ ਵੀ ਦੱਸਾਂਗਾ ਥੋੜਾ ਜਿਹਾ। ਅੱਛਾ ਜੀ, ਚਲੋ। ਲੈ ਕੇ 60 ਸਹੇਲੀਆਂ ਨਾਲ ਆਈ, ਹੀਰ ਮਤੜੀ ਰੂਪ ਗੁਮਾ ਕੁੜਤੀ ਸੂਹੇ ਦੀ ਇੱਕ ਦੇ ਨਾਲ ਫੱਬੀ ਹੋਸ਼ ਰਹੀ ਨਾ ਜ਼ਮੀਂ ਅਸਮਾਨ ਦੀ ਲਾਕ ਜਿਉਂ ਕੁਤਬ ਤਾਰਾ ਜਿਵੇਂ ਪੰਬੜੀ ਕੈਰ ਤੂਫਾਨ ਦੀ ਜੀ ਬੇੜੀ ਦੇ ਜੀ ਜੀ ਉਹਨੇ ਵੇਖਿਆ ਕੀ ਬਈ ਉਹਦੀ ਸੇਜ ਤੇ ਇੱਕ ਬੰਦਾ ਸੁੱਤਾ ਆ ਤੇ ਹੀਰ ਦੀ ਸੇਜ ਕੁੜੀ ਓਪਰਾ ਬੰਦਾ ਉਹਦੇ ਤੇ ਸੁੱਤਾ ਹੋਵੇ ਤੇ ਹੀਰ ਨੂੰ ਤੇ ਲੱਗ ਅੱਗ ਗਈ। ਉਹ ਆਈ ਲੁੱਡਣ ਕੋਲ, ਲੁੱਡਣ ਦੇ ਰਾਖਾ ਸੀ ਉਸ ਸੇਜ ਦਾ। ਉਹਨੇ ਆ ਕੇ ਨਾ ਜੀ ਉਹਨੂੰ ਗਲਮੇ ਉਹ ਫੜ ਲਿਆ। ਲੋ ਗਲਮਾ ਮੇਰੇ ਮੂੰਹ ਐਵੇਂ ਨਿਕਲ ਗਿਆ। ਲੁੱਡਣ ਤੇ ਗਲਤ ਕਮੀਜ਼ ਹੀ ਨਹੀਂ ਸੀ ਆ ਤੇ ਉਹ ਗਲਮਾ ਕਿੱਥੋਂ ਆਉਣਾ ਸੀ। ਉਹਨੇ ਆ ਕੇ ਉਹਨੂੰ ਵਾਲਾਂ ਤੋਂ ਫੜ ਲਿਆ। ਵਾਲਾਂ ਤੋਂ ਫੜ ਲਿਆ। ਉਹਨੇ ਆਖਿਆ ਦੱਸ ਲੁੱਟਣਾ ਕਾ ਲਿਆ ਕੁੱਟਣਾ, ਮੇਰੀ ਸੇਜ ਤੇ ਕਿਹਨੂੰ ਸੁਹਾਏ। ਅੱਛਾ ਜੀ। ਉਹ ਆਖਣ ਲੱਗਾ ਵੀ ਮੈਂ ਸੁਹਾ ਬੈਠਾ, ਤੂੰ ਜਾਣ ਦੇ। ਉਹਨੇ ਆਖਿਆ ਇਹ ਜਾਣ ਦੇਣ ਵਾਲੀ ਗੱਲ ਨਹੀਂ। ਤੇ ਹੀਰ ਹੁਣ ਲੱਗੀ ਬੋਲਣ। ਮੈਂ ਆਖਿਆ ਜੀ ਨਾ ਵੀ ਇਹ ਸੁੰਬਲੀ ਇਸ਼ਤਿਆਰ ਕਰੀ ਹੀਰ ਬਣਨਗੇ। ਹੀਰ ਬਣਾ ਜੀ ਕਿਸ ਤਰ੍ਹਾਂ ਬੋਲਦੀ। ਦਸ ਲੁੱਟਣਾ ਕਾਲਿਆ ਕੁੱਡਣਾ ਵੇ ਸਾਡੇ ਪਲੰਗ ਤੋਂ ਕਿਨੇ
ਵੀਰ ਨੇ ਆਪਣੀਆਂ 60 ਸਹੇਲੀਆਂ ਨਾਲ ਲੈ ਕੇ ਛਮਕਾਂ ਲਈਆਂ ਤੇ ਲੁੱਡਣ ਨੂੰ ਚੁੰਡਿਆਂ ਤੇ ਫੜ ਕੇ ਉਹਦੇ ਹੱਥ ਬੰਨ ਕੇ ਮਾਰਨਾ ਸ਼ੁਰੂ ਕਰ ਦਿੱਤਾ। ਉਹ ਤਰਲੇ ਪਾਉਂਦਾ ਰਿਹਾ, ਉਹ ਮਾਰਦੀਆਂ ਰਹੀਆਂ, ਲਾਡਲੀ ਕੁੜੀ ਸੀ। ਹਾਂਜੀ, ਅਖੀਰ ਉਹ ਹੱਥ ਬੰਨ ਕੇ ਆਖਣ ਲੱਗਾ, ਮੈਨੂੰ ਕਿਉਂ ਮਾਰਨੀ ਹੈ ਪਈ? ਹਾਂਜੀ, ਉਹ ਜਿਸ ਤਰ੍ਹਾਂ ਵਾਰਸ ਸ਼ਾਹ ਦੀ ਜ਼ੁਬਾਨ ਚ ਉਹਨੇ ਆਖਿਆ ਨਾ, ਮੈਂ ਜ਼ਰਾ ਉਹ ਤੁਹਾਡੇ ਸਾਹਮਣੇ ਪੇਸ਼ ਕਰਨਾ। ਕੁੜੀਏ ਮਾਰਨਾ ਅਸਾਂ ਬੇਦੋਸਿਆਂ ਨੂੰ, ਕੋਈ ਅਸਾਂ ਨਾ ਏ ਮਹਿਮਾਨ ਕੀ, ਸੋਹਣੇ ਓ ਸਿਰ ਲੋਕਾਂ ਦੇ ਇਸ ਅਹਿਸਾਨ ਕੀਤੇ, ਉਹ ਲੁੱਟਣ ਹੱਥ ਬੰਨ ਕੇ ਆਖਣ ਲੱਗਾ, ਬਈ ਮੈਨੂੰ ਕਿਉਂ ਮਾਰਦੀਆਂ? ਮੈਂ ਤੇ ਇਹਨੂੰ ਕੁਛ ਸੁਆਇਆ ਨਹੀਂ, ਇਹ ਜ਼ਬਰਦਸਤੀ ਇੱਥੇ ਅੱਗ ਸੌਂ ਗਿਆ। ਜਿਸ ਲਈ ਸੌ ਗਿਆ ਤੇ ਮੈਂ ਕੀ ਕਰ ਸਕਦਾ ਸਾਂ? ਮੰਜਰੀ ਸੋਹਣੀ ਵਜਾਉਂਦਾ ਸੀ ਤੇ ਗੀਤ ਸੋਹਣੇ ਗਾਉਂਦਾ ਸੀ, ਮੈਂ ਤੇ ਆਪਣੇ ਲੋਕਾਂ ਤੇ ਇਹਸਾਨ ਕੀਤਾ ਵੀ ਇਹਦੇ ਗੀਤ ਸੁਣ ਲੈਣ। ਜਿਸ ਲਈ ਹੀਰ ਨੇ ਸੁਣਿਆ ਕਿ ਬਈ ਇਹ ਜ਼ਬਰਦਸਤੀ ਆ ਕੇ ਇੱਥੇ ਸੌ ਗਿਆ, ਉਹ ਗੁੱਸੇ ਨਾਲ ਪੈਰ ਮਾਰਦੀ ਰਹੀ, ਸੇਜ ਦੇ ਪਾਸੇ ਆਈ, ਜ਼ਮੀਨ ਤੇ ਇੱਕ ਭੁਚਾਲ ਆ ਗਿਆ, ਧਮਕਾਂ ਪੈਣ ਲੱਗ ਪਈ। ਜਵਾਨ ਕੁੜੀ ਹੋਵੇ ਤੇ ਹੀਰ ਜੱਟੀ ਸੋਹਣਾ ਕੱਦ ਸਰੂ ਵਰਗਾ ਤੇ ਪੈਰ ਮਾਰਦੀ ਜਿਸਲੇ ਆਈ ਜਨਾਬ, ਤੇ ਜ਼ਮੀਨ ਤੇ ਧਰਤੀ ਤੇ ਰੌਲਾ ਪੈ ਗਿਆ। ਉਹ ਆਈ ਉੱਥੇ ਆ ਕੇ ਤੇ ਉਹਨੇ ਛਮਕ ਲਈ, ਮਾਰੀਆਂ ਦੋ ਚਾਰ ਛਮਕਾਂ ਰੱਖ ਕੇ ਸੁੱਤੇ ਰਾਂਝੇ ਨੂੰ ਤੇ ਆਖਣ ਲੱਗੀ, ਇਹ ਹੁਣ ਹੀਰ ਬੋਲਣ ਲੱਗੀ ਸੀ। ਉੱਠ ਸੁੱਤੀ ਆਸੇ ਸਾਡੀ ਤੋਂ ਆ ਲੰਮਾ ਸੁਸਰੀ ਵਾਂਗ ਕੀ ਪਿਆ ਹੈ ਵੇ, ਸੁਖੀ ਲੱਗੀ ਆ
आशिक पौर फकीर ते नाग काले ओ बाज मंत्रों मूल ना की लिए नी ते ए जोगना ठग बाजार दाए ए जोगना ठग बाजार दाए ओ टूण हारिय रंग रंगी लियनी तेरे पलंग दा रंग ना रूप कटिया ना कर शोदिया नाल बखी लियनी ना कर शोदिया नाल बखी लियनी नीला कर शोदिया नाल बखी लियनी ਹਜ਼ਾਰੀਏ ਨੀ
चौधरी दा पुत लाडला सा पिया वक्त तकदीर जानी नखारिये नी ओ तन देन शरीक ते लोक सगे चले कौन डी शरम सारिये नी बंदड़ी रहा मैं गुलाम तेरी सने त्रिंझणी नाल सहेलिया दे ओ सन सोहनी बड़ी दूजिया तेरा गल्लां बड़िया सोहनिया ने जे बुरा ना मने तो मैं तेरी तारीफ दे विच कुछ गल्लां कह लवां ओंठ सुरख याकूत ज्यों लाल चमकणे सेब वलायती सार विचूं दंग चंबे दी लड़ी के हंस मोती दाने निकले हुसन अनार विचूं ओ नक अलफ हुसैनी दा पिपलाए जुल्फ नाग खजाने दी बार विचूं
कश्मीर तस्वीर जटी ते कद सर्व बहिश्त गुलजार विचू गर्दन कूंज दी उंगलियां रवा फलियां हाथ कूलड़े बरगे चनार विचू छाती ठाठ दी उभरे पटखे तू सिउ बलख दे चुने अंबार विचू सुर्खी होटा दी लोड़ दासड़े खतरी कतल बाजार बिचू ओ बाहां वेलने वेलियां गुन मखने छाती संग मर मरे दंग धार बिचू ते शाह परी दी पैन पंज फूल रानी शा परी दी पैन पंज फूल रानी गुजरे ना हीर हजार बिचू बिचू सैया नाल लटक दी मान मते ओ सयनाल लटक दी मान मती जीवे हर लिया त्रठिया बार बिचू दीदा थां थां ओ राग निकलदा जील की तार बिचू मान लंगा मान आशा का पटी साहब ओ कदल बाश जल्लाद सवार खूनी कदल बाश जल्लाद सवार खूनी गजल बाश जलाद सवार कूनी निकल दौड़िया उड़दे बाजार विचू वारिस शाह बचे ना जुए दी हार चू
कोई बचना कोई बचना जुए दिहार बिचू जी जी पंडित साहब कोई बचना अव्वल हम्द खुदा दा विर्द की दे जगदा मूल मिया पहला आप ही रब ने इश्क कीता ओ माशूक है नबी रसूल मिया ते दुई नात रसूल मकबूल वाली वो दुई नात रसूल मकबूल वाली जिंद हक नजूल लौलाक किता हकी आख के मर्तबा वड़ा दिता खलक दे ऐब थी पाक किता जिगर रसूल बतूल जाए आशिक रब दे मर्द दलेर दोवें बेशक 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 तेज दूं इश्क दे कम नू हाथ लाइए पहला रब दा नाम तिहाइए जी फिर नबी रसूल पैगंबरानू ते दम दम दरूद पहुंचाए जी
ਨਾ ਚੂਰੀ ਦਾ ਕੁੱਟ ਕੇ ਹੀਰ ਜੱਟੀ ਨੀ ਰਾਂਝੇ ਨੂੰ ਤੁਰਤੇ ਪਹੁੰਚਾਉਂਦੀ ਸੀ ਕਰਕੇ ਕਸਮ ਸੁਗੰਧ ਤੇ ਕੌਲ ਸੱਚਾ ਮੁੜ ਕੇ ਘਰਾਂ ਦੇ ਵਾਲਿਓ ਆਉਂਦੀ ਸੀ ਮਾਣ ਮੱਤੀਏ ਰੂਪ ਗੁਮਾਨ ਭਰੀਏ ਹੱਟ ਕੇ ਲੀਏ ਛੈਲੇ ਛਬੀਲੀਏ ਨੀ ਇਹ ਜੋਬਨਾ ਠੱਗ ਬਾਜ਼ਾਰ ਦਏ ਤੂੰ ਹਾਰੀਏ ਰੰਗ ਰੰਗੀਲੀਏ ਨੀ ਚਾਕ ਦੇ ਨਾਲ ਲਾਈ ਬੇਲ ਜਾਮ ਦੀ ਯਾਰ ਹੰਡਾਵਣੇ ਨੂੰ ਮੂੰਹ ਸ਼ਰਮ ਹਯਾ ਦੀ ਲੱਜ ਲਾਈ ਅਟਕ ਰਹੀ ਮਾਂ ਸੱਸੀ ਨੂੰ ਨੀ ਤੂੰ ਛੱਡ ਬਲੋਚ ਦਿਆਰੀ ਪਹਿਲੀ ਰਾਤ ਕਯਾਮ ਨਾ ਦਾ ਅਤੇ ਪਿਛਲੀ ਰਾਤ ਤਿਆਰੀ ਸੁਰਮ ਸਲਾਯਾਨੀ ਤੈਨੂੰ ਚਾਹੇ ਤਿੰਨਾਂ ਦਾ ਭਾਗ ਭਰੀਏ ਜਿੰਨਾਂ ਡਾਚੀਆਂ ਬਾਰ ਚਰਾਯਾਨੀ ਰਾਂਝੇ ਆਖਿਆ ਖਿਆਲ ਨਾ ਪੋ ਮੇਰੇ ਸੀ ਫਕੀਰ ਦਾ ਦੇਸ ਕਿਆ ਕੁੰਜਾਂ ਵਾਂਗ ਮਮੋਲਿਆਂ ਦੇਸ ਛੱਡੇ ਅਸਾਂ ਜ਼ਾਤ ਸਿਫਾਤ ਤੇ ਪੇਸ ਕਿਆ ਕਰਕੇ ਕੌਲ ਜ਼ੁਬਾਨ ਜੇ ਹਾਰ ਹੋਈ ਇਸ਼ਕ ਦੀ ਦਿਲੂਨਾ ਤੋੜੀ ਜੇ ਪਹਿਲੂ ਨਾਲ ਪਿਆਰ ਦੇ ਠੱਗਿਓਈ ਹੁਣ ਕੂੜ ਕਹਾਣੀ ਨਾ ਜੋੜ ਹੀ ਰੇ ਚਾਕ ਦੇ ਕੇ ਬਾਗ ਬਹੀ
ਵਾਲੀ ਸਾਨੂੰ ਚੱਲੀਏ ਕਲਰੀ ਛੋੜ ਹੀ ਰੇ ਨੀ ਆਪ ਪਰੀ ਬਣ ਕੇ ਉਡਣ ਹਾਰ ਹੋਈ ਸਾਨੂੰ ਇਸ਼ਕ ਦਾ ਜਿੰਨ ਚਮੋੜ ਹੀ ਰੇ ਪੰਚਾਂ ਪਿੰਡ ਦੀਆਂ ਸੱਚ ਤੂੰ ਤਰਸ ਕੀਤੀ
ਕਾਜ਼ੀ ਰਿਸ਼ਵ ਤੱਕ ਕੇ ਚੋਰ ਕੀਤੇ ਉਹ ਪਹਿਲਾਂ ਹੋਰ ਨਾਲ ਇਕਰਾਰ ਕਰਕੇ ਤਮਾ ਵੇਖ ਦਮਾਦ ਚਾ ਹੋਰ ਕੀਤੇ ਤਾਤ ਤੇ ਉਹਨਾਂ ਖੌਫ ਨਾ ਨਰਗ ਦੀ ਲਾਸ ਦਏ ਉਹ ਜਿਨ੍ਹਾਂ ਇੱਕ ਦੇ ਨਾਮ ਦਾ ਬਿਰਧ ਕੀਤਾ ਉਹਨਾਂ ਫਿਕਰ ਅੰਦੇਸ਼ ਖਾਸ ਦਏ।